ਬਾਗੀ ਤੜੇ ਨੇ ਸੁਖਪਾਲ ਸਿੰਘ ਖਹਿਰਾ ਨੂੰ ਆਪ ਦੀ ਪੰਜਾਬ ਇਕਾਈ ਦਾ ਥਾਪਿਆ ਐਕਟਿੰਗ ਪ੍ਰਧਾਨ। ਆਮ ਆਦਮੀ ਪਾਰਟੀ ਦੇ ਬਾਗੀ ਤੜੇ ਵੱਲੋਂ ਸੁਖਪਾਲ ਸਿੰਘ ਖਹਿਰਾ ਨੂੰ ਆਮ ਆਦਮੀ ਪਾਰਟੀ ਦੀ ਪੰਜਾਬ ਇਕਾਈ ਦਾ ਐਕਟਿੰਗ ਪ੍ਰਧਾਨ ਥਾਪਿਆ ਹੈ। ਇਸ ਤੜੇ ਵੱਲੋਂ ਬਣਾਈ ਰਾਜਸੀ ਮਾਮਲਿਆਂ ਦੀ ਕਮੇਟੀ ਵਿੱਚ ਇਹ ਫੈਸਲਾ ਕੀਤਾ ਗਿਆ। ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਉਹ ਆਉਣ ਵਾਲੇ ਦਿਨਾਂ ਵਿੱਚ ਹੋਣ ਵਾਲੀਆਂ 3 ਕਾਨਫਰੰਸਾਂ ਵਿੱਚ ਪ੍ਰਵਾਨਗੀ ਲੈਣ ਤੋਂ ਬਾਅਦ ਹੀ ਅਹੁਦਾ ਮਨਜ਼ੂਰ ਕਰਨਗੇ। ਉਹਨਾਂ ਸਾਫ਼ ਕੀਤਾ ਕਿ ਹਰਪਾਲ ਸਿੰਘ ਚੀਮਾ ਵੱਲੋਂ ਬੁਲਾਈ ਜਾਣ ਵਾਲੀ ਵਿਧਾਇਕਾਂ ਦੀ ਮੀਟਿੰਗ ਵਿੱਚ ਉਹਨਾਂ ਦੇ ਸਾਥੀ ਵਿਧਾਇਕ ਨਹੀਂ ਜਾਣਗੇ। ਸਾਰੇ ਸਤਿਕਾਰਯੋਗ ਮੀਡੀਆ ਦਾ ਸਵਾਗਤ ਹੈ ਜੀ, ਔਰ ਮੇਰੇ ਓਨਰੇਬਲ ਕੁਲੀਗਸ ਨੇ ਪੋਲੀਟੀਕਲ ਅਫੇਅਰਸ ਕਮੇਟੀ ਦੇ ਸਾਰੇ, ਉਹਨਾਂ ਦਾ ਵੀ ਬਹੁਤ ਸਵਾਗਤ ਹੈ, ਬਹੁਤ ਸ਼ੁਕਰੀਆ ਵਾ। ਜਿਸ ਤਰ੍ਹਾਂ ਕੰਵਰ ਸੰਧੂ ਸਾਹਿਬ ਨੇ ਫਰਮਾਇਆ ਵਾ ਕਿ ਇਹਨਾਂ ਨੇ ਅੱਜ ਇੱਕ ਐਡਹੋਕ ਪ੍ਰੈਜ਼ੀਡੈਂਟ ਲਾਉਣ ਦਾ ਸਾਰੀ ਪੋਲੀਟੀਕਲ ਅਫੇਅਰਸ ਕਮੇਟੀ ਨੇ ਕੰਸੈਂਸਸ ਨਾਲ ਫੈਸਲਾ ਲਿਆ, ਆਫਟਰ ਡਿਊ ਡਿਲੀਜੈਂਸ, ਆਫਟਰ ਡਿਊ ਡਿਸਕਸ਼ਨਸ, ਕਿ ਪਾਰਟੀ ਨੂੰ ਅੱਗੇ ਵਧਾਉਣ ਵਾਸਤੇ ਢਾਂਚੇ ਦੀ ਲੋੜ ਹੈ ਅਤੇ ਢਾਂਚੇ ਨੂੰ ਅੱਗੇ ਵਧਾਉਣ ਵਾਸਤੇ ਇੱਕ ਐਡਹੋਕ ਪ੍ਰੈਜ਼ੀਡੈਂਟ ਦੀ ਲੋੜ ਆ। ਮੈਂ ਆਪਣੇ ਸਾਰੇ ਕੁਲੀਗਸ ਦਾ ਬਹੁਤ ਬਹੁਤ ਤਹਿ ਦਿਲ ਤੋਂ ਰਿਣੀ ਆ, ਸ਼ੁਕਰੀਆ ਅਦਾ ਕਰਦਾ ਵਾਂ ਉਸ ਵਾਹਿਗੁਰੂ ਪਰਮਾਤਮਾ ਈਸ਼ਵਰ ਅੱਲਾ ਕੁਦਰਤ ਦਾ ਬਹੁਤ ਰਿਣੀ ਆ ਕਿ ਐਡੀ ਵੱਡੀ ਜ਼ਿੰਮੇਵਾਰੀ ਇਹਨਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਸਭ ਨੇ ਕਿ ਮੈਂ ਪੰਜਾਬ ਨੂੰ ਅੱਜ ਜਿਹੜਾ ਸੰਕਟ ਆ ਉਸ ਪੰਜਾਬ ਦੇ ਸੰਕਟ ਵਿੱਚੋਂ ਅਸੀਂ ਸਾਰੇ ਮਿਲ ਕੇ ਪੰਜਾਬ ਨੂੰ ਕੱਢਣਾ ਚਾਹੁੰਦੇ ਹਾਂ। ਉਹਦਾ ਵਜ਼ਨ ਜਿਹੜਾ, ਉਹਦਾ ਭਾਰ ਜਿਹੜਾ ਵਾ ਉਹ ਮੇਰੇ ਮੋਢਿਆਂ 'ਤੇ ਪਾਉਣ ਦਾ ਇਹਨਾਂ ਨੇ ਜਿਹੜਾ ਨਿਰਣੇ ਲਿਆ ਵਾ, ਮੈਂ ਇਹਨਾਂ ਦਾ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਤੁਹਾਡਾ ਨਿਰਣੇ ਮੇਰੇ ਸਿਰ ਮੱਥੇ 'ਤੇ ਆ, ਪਰੰਤੂ ਕਿਉਂਕਿ ਅਸੀਂ ਸਾਰੀ ਜੋ ਮੁਹਿੰਮ ਸ਼ੁਰੂ ਕੀਤੀ ਆ ਇਹ ਪਾਵਰ ਫਰੋਮ ਦ ਪੀਪਲ, ਲੋਕਾਂ ਤੋਂ ਫੈਸਲੇ ਲੈ ਕੇ ਉਹਨਾਂ ਤੋਂ ਪ੍ਰਵਾਨ ਕਰਾ ਕੇ ਅਸੀਂ ਇਸ ਦਾ ਆਗਾਜ਼ ਕੀਤਾ ਵਾ। ਦੂਜੇ ਸ਼ਬਦਾਂ ਵਿੱਚ, ਸਹੀ ਮਾਇਨਿਆਂ ਵਿੱਚ ਸਵਰਾਜ ਆਈਡੀਓਲੋਜੀ ਜਿਹੜੀ ਕਿ ਸਾਡੀ ਪਾਰਟੀ ਦੀ ਰੀੜ ਦੀ ਹੱਡੀ ਆ, ਔਰ ਸਵਰਾਜ ਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਫਰਮਾਇਆ ਸੀਗਾ ਕਿ ਕੁੱਲ ਫੈਸਲੇ ਪਾਰਟੀ ਦੇ ਵੋਲੰਟੀਅਰਸ ਅਤੇ ਜਨਤਾ ਦੇ ਕੋਲੋਂ ਸਵੀਕਾਰ ਕਰਾ ਕੇ ਲੈ ਕੇ ਜਾਏ ਜਾਣਗੇ ਅੱਗੇ। ਇਸ ਲਈ ਮੈਂ ਇਹਨਾਂ ਨੂੰ ਇਹ ਜ਼ਰੂਰ ਬੇਨਤੀ ਕੀਤੀ ਆ ਬਹੁਤ ਹੱਥ ਜੋੜ ਕੇ ਨਿਮਰਤਾ ਦੇ ਨਾਲ ਕਿ ਤੁਹਾਡਾ ਹੁਕਮ ਮੇਰੇ ਸਿਰ ਮੱਥੇ 'ਤੇ ਆ, ਕਿਉਂਕਿ ਜ਼ਿੰਮੇਵਾਰੀ ਤੋਂ ਭੱਜਣਾ ਵੀ ਕੋਈ ਜੇ ਆਪਾਂ ਕਹਿ ਦਈਏ ਕਿ ਉਸ ਨੂੰ ਫਿਰ ਆਪਾਂ ਪੰਜਾਬੀ ਜਿਹੜੇ ਨੇ ਉਸ ਨੂੰ ਠੀਕ ਨਹੀਂ ਸਮਝਦੇ। ਮੈਂ ਜ਼ਿੰਮੇਵਾਰੀ ਤੋਂ ਨਹੀਂ ਭੱਜਦਾ, ਪਰੰਤੂ ਮੈਂ ਚਾਹੁੰਦਾ ਵਾਂ ਕਿ ਆਉਣ ਵਾਲੇ ਜਿਹੜੇ ਸਾਡੇ ਡਿਸਟ੍ਰਿਕਟ ਕਨਵੈਨਸ਼ਨ ਨੇ, ਆਉਣ ਵਾਲੀਆਂ ਸਾਡੀਆਂ ਜ਼ਿਲ੍ਹਿਆਂ ਦੀਆਂ ਪ੍ਰੋਗਰਾਮਸ ਨੇ ਜਿਹੜੇ 3 ਕੁ ਤਾਂ ਸਾਹਮਣੇ ਹੀ ਨਜ਼ਰ ਆ ਰਹੇ ਨੇ, 22 ਤਾਰੀਖ ਨੂੰ ਕੋਟਕਪੂਰਾ ਆਮ ਆਦਮੀ ਪਾਰਟੀ ਕਨਵੈਨਸ਼ਨ, 25 ਤਾਰੀਖ ਨੂੰ ਗੁਰਦਾਸਪੁਰ ਵਿਖੇ ਸਾਡੀ ਆਮ ਆਦਮੀ ਪਾਰਟੀ ਦੀ ਕਨਵੈਨਸ਼ਨ, ਅਤੇ 2 ਸਪਟੈਂਬਰ ਨੂੰ ਮੋਗਾ ਵਿਖੇ ਆਮ ਆਦਮੀ ਪਾਰਟੀ ਵੋਲੰਟੀਅਰਸ ਕਨਵੈਨਸ਼ਨ ਆ। ਮੈਂ ਆਪਣੇ ਕੁਲੀਗਸ ਨੂੰ ਬੇਨਤੀ ਕੀਤੀ ਆ ਕਿ ਮੈਂ ਚਾਹੁੰਦਾ ਵਾਂ ਕਿ ਇਹਦੀ ਜੋ ਤੁਹਾਡਾ ਮਤਾ ਤੁਸੀਂ ਰੱਖਿਆ ਇਸ ਦੀ ਪ੍ਰੋੜਤਾ ਮੇਰੇ ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜੇ ਬੈਠੇ ਨੇ ਵੋਲੰਟੀਅਰ, ਸਾਡੇ ਛੋਟੇ ਵੱਡੇ ਭਰਾ ਭੈਣਾਂ ਬਜ਼ੁਰਗ ਪੰਜਾਬ ਵਿੱਚ ਅਤੇ ਸਾਰੇ ਵਿਸ਼ਵ ਦੇ ਵਿੱਚ ਬੈਠੇ ਆਮ ਆਦਮੀ ਪਾਰਟੀ ਦੇ ਨਾਲ ਜਿਨ੍ਹਾਂ ਦੇ ਜਜ਼ਬਾਤ ਜੁੜੇ ਹੋਏ ਨੇ, ਉਹ ਆਉਣ ਵਾਲੀਆਂ ਮੈਨੂੰ ਇਹ ਜਿਹੜੀਆਂ ਕਨਵੈਨਸ਼ਨਸ ਆ ਜ਼ਿਲ੍ਹਾ ਪੱਧਰੀ, ਇੱਥੋਂ ਮੈਂ ਚਾਹੂੰਗਾ, ਮੇਰੀ ਇਹ ਬੇਨਤੀ ਹੈ ਨਾ ਸਾਰਿਆਂ ਨੂੰ ਕਿ ਉਨਾ ਸਮਾਂ ਇੰਤਜ਼ਾਰ ਕੀਤਾ ਜਾਵੇ ਤਾਂ ਕਿ ਉਹ ਲੋਕ ਇਸ ਜ਼ਿੰਮੇਵਾਰੀ ਦੀ ਰੈਟੀਫਿਕੇਸ਼ਨ ਕਰ ਸਕਣ।